ਲਾਸਟ ਕਲਾਸ ਦੇ ਵਿੱਚ ਅਸੀਂ ਯੂਰਿਨਰੀ ਸਿਸਟਮ ਬਾਰੇ ਡਿਸਕਸ ਕੀਤਾ ਸੀਗਾ ਕਿ ਯੂਰਿਨਰੀ ਐਲੀਮੀਨੇਸ਼ਨ ਦੇ ਇੰਪੋਰਟੈਂਟ ਪੁਆਇੰਟਸ ਕੀ ਨੇ, ਯੂਰਿਨਰੀ ਐਲੀਮੀਨੇਸ਼ਨ ਦੇ ਪੁਆਇੰਟਸ ਦੇ ਵਿੱਚੋਂ ਐਗਜ਼ਾਮ ਦੇ ਵਿੱਚ ਕਿਵੇਂ ਦੇ ਕੁਐਸਚਨਸ ਆ ਸਕਦੇ ਨੇ, ਐਨਕਲੈਕਸ ਐਗਜ਼ਾਮ ਦੇ ਵਿੱਚ ਕਿਵੇਂ ਦੇ ਕੁਐਸਚਨਸ ਆਉਂਦੇ ਨੇ। ਔਰ ਯੂਰਿਨਰੀ ਸਿਸਟਮ ਦੇ ਇੰਪੋਰਟੈਂਟ ਪੁਆਇੰਟਸ ਤੋਂ ਇਵੇਂ ਸਮਝ ਆਉਂਦਾ ਹੈ ਕਿ ਅਗਰ ਐਗਜ਼ਾਮ ਦੇ ਵਿੱਚ ਉਹਦੇ ਰਿਲੇਟਡ ਕੋਈ ਕੁਐਸਚਨ ਆ ਰਿਹਾ ਹੈ ਤੇ ਅਸੀਂ ਈਜ਼ੀਲੀ ਅਟੈਂਪਟ ਕਰ ਸਕਦੇ ਹਾਂ, ਕਿਉਂਕਿ ਬੇਸਿਕਸ ਨੂੰ ਲਰਨ ਕਰਨਾ ਬਹੁਤ ਇੰਪੋਰਟੈਂਟ ਹੈ। ਸਮਟਾਈਮ ਕੁਐਸਚਨ ਬਹੁਤ ਹੀ ਬੇਸਿਕ ਹੁੰਦਾ ਹੈ ਔਰ ਅਸੀਂ ਬੇਸਿਕਸ ਨੂੰ ਛੱਡ ਦਿੰਦੇ ਹਾਂ, ਇਸ ਕਰਕੇ ਸਾਨੂੰ ਐਗਜ਼ਾਮ ਦੇ ਵਿੱਚ ਕੁਐਸਚਨ ਈਜ਼ੀ ਤੋਂ ਈਜ਼ੀ ਕੁਐਸਚਨਸ ਨੂੰ ਵੀ ਸੋਲਵ ਕਰਨ ਦਾ ਕੈਪੈਸਿਟੀ ਸਾਡੀ ਨਹੀਂ ਰਹਿੰਦੀ। ਇਸ ਕਰਕੇ ਅਸੀਂ ਸਾਰੀਆਂ ਚੀਜ਼ਾਂ ਨੂੰ ਕਵਰ ਕਰਨਾ ਹੈ। ਬੋਵਲ ਐਲੀਮੀਨੇਸ਼ਨ ਦੇ ਵਿੱਚ ਅਸੀਂ ਐਨਾਟਮੀ ਐਂਡ ਫਿਜ਼ੀਓਲੋਜੀ ਸਟੱਡੀ ਕੀਤੀ ਸੀਗੀ। ਕਿਡਨੀਜ਼ ਕੀ ਨੇ, ਯੂਰੇਟਰਸ ਕੀ ਹੈ, ਬਲੈਡਰ ਕੀ ਹੈ, ਯੂਰੇਥਰਾ, ਸਫਿੰਕਟਰ, ਨਾਰਮਲ ਯੂਰੀਨੇਸ਼ਨ ਕੀ ਹੁੰਦੀ ਹੈ, ਐਂਡ ਆਊਟਪੁੱਟ ਨਾਰਮਲ ਯੂਰਿਨ ਆਊਟਪੁੱਟ ਕਿੰਨੀ ਹੈ, ਐਂਡ ਨਾਰਮਲ ਯੂਰਿਨ ਦਾ ਕਲਰ ਕੀ ਹੈ, ਉਹਦੀ ਸਪੈਸੀਫਿਕ ਗ੍ਰੈਵਿਟੀ ਕੀ ਹੈ, ਐਂਡ ਕਿਹੜੇ ਕਿਹੜੇ ਫੈਕਟਰਸ ਨੇ ਜਿਹੜੇ ਅਫੈਕਟ ਕਰਦੇ ਨੇ ਯੂਰਿਨਰੀ ਐਲੀਮੀਨੇਸ਼ਨ ਨੂੰ, ਔਰ ਕਿਹੜੀਆਂ ਡਰੱਗਸ ਨੇ, ਮੈਡੀਸਿਨਸ ਨੇ ਜਿਨ੍ਹਾਂ ਦੇ ਕਰਕੇ ਯੂਰਿਨ ਦਾ ਈਦਰ ਕਲਰ ਚੇਂਜ ਹੋ ਸਕਦਾ ਹੈ ਤੇ ਜਾਂ ਫਿਰ ਯੂਰਿਨ ਦੀ ਰਿਟੈਂਸ਼ਨ ਹੋ ਸਕਦੀ ਹੈ ਜਾਂ ਪੋਲੀਯੂਰੀਆ ਹੋ ਸਕਦਾ ਹੈ। Polyuria is excessive urine. And then we discussed about alteration in urinary elimination. ਇਹਦੇ ਵਿੱਚ ਕੁਝ terminologies ਨੇ: polyuria, oliguria, anuria, nocturia, aneresis, urinary retention and incontinence of urine. ਇਹ ਸਾਰੇ ਪੁਆਇੰਟਸ ਅਸੀਂ ਡਿਸਕਸ ਕੀਤੇ ਸੀਗੇ ਲਾਸਟ ਵੀਡੀਓ ਦੇ ਵਿੱਚ ਕਿ ਇਹ ਸਾਰਿਆਂ ਦੀ ਡੈਫੀਨੇਸ਼ਨ ਕੀ ਹੈ ਐਂਡ ਐਗਜ਼ੈਕਟ ਅਮਾਉਂਟ ਕਿੰਨੀ ਘਟ ਜਾਂਦੀ ਹੈ ਯੂਰਿਨ ਦੀ। ਇਹ ਤੁਸੀਂ ਅਗਰ ਨਾਰਮਲ ਕੰਪੀਟੀਟਿਵ ਪੇਪਰਸ ਦੇ ਰਹੇ ਹੋ, ਪੰਜਾਬ ਦੇ ਜਿਵੇਂ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਿਸ ਜਾਂ ਆਰਆਰਬੀ ਦੇ ਪੇਪਰ ਦੇ ਰਹੇ ਹੋ, ਏਮਸ ਦਾ ਐਗਜ਼ਾਮ ਦੇ ਰਹੇ ਹੋ, ਨੌਰਸੈਟ, ਤਾਂ ਇਹ ਵੈਲਿਊਜ਼ ਨੂੰ ਲਰਨ ਕਰਨਾ ਬਹੁਤ ਇੰਪੋਰਟੈਂਟ ਹੈ ਕਿ ਇਹ ਜਿਹੜੀਆਂ ਵੈਲਿਊਜ਼ ਨੇ, ਬਿਕਾਜ਼ ਐਗਜ਼ਾਮ 'ਚ ਡਾਇਰੈਕਟਲੀ ਇਹ ਪੁੱਛੀਆਂ ਜਾਂਦੀਆਂ ਨੇ। ਬਟ ਐਨਕਲੈਕਸ ਐਗਜ਼ਾਮ ਦੇ ਵਿੱਚ ਕੀ ਹੁੰਦਾ ਹੈ ਕਿ ਤੁਹਾਨੂੰ ਅਪਲਾਈਡ ਕੁਐਸਚਨ ਦਿੱਤੇ ਜਾਂਦੇ ਆ ਦੈਟ ਇੱਕ ਕੰਡੀਸ਼ਨ ਦੇ ਦਿੰਦੇ ਨੇ ਜਾਂ ਡਾਇਗਨੋਸਿਸ ਦੇ ਦਿੰਦੇ ਨੇ। ਉਹਦੇ ਵਿੱਚ ਤੁਹਾਨੂੰ ਪੁੱਛਦੇ ਨੇ ਕਿ ਪੇਸ਼ੈਂਟ ਦੀ ਇਹ ਕੰਡੀਸ਼ਨ ਹੈ ਜਾਂ ਇਹ ਡਾਇਗਨੋਸਿਸ ਹੈ। ਉਹਦੇ ਵਿੱਚ ਤੁਹਾਨੂੰ ਅੱਗੇ ਆਪਸ਼ਨਸ ਦਿੱਤੀਆਂ ਜਾਂਦੀਆਂ ਨੇ, ਉਹਨਾਂ ਦੇ ਵਿੱਚ ਵੈਲਿਊਜ਼ ਹੁੰਦੀਆਂ ਨੇ, ਔਰ ਵੈਲਿਊਜ਼ ਅਗਰ ਸਾਨੂੰ ਨਾਰਮਲ ਪਤਾ ਹੈ ਤਾਂ ਹੀ ਅਸੀਂ ਨਾਰਮਲ ਤੇ ਐਬਨੋਰਮਲ ਦੇ ਵਿੱਚ ਆਪਸ਼ਨਸ ਦੇ ਵਿੱਚੋਂ ਆਇਡੈਂਟੀਫਾਈ ਕਰ ਪਾਵਾਂਗੇ ਕਿ ਨਾਰਮਲ ਅਗਰ ਇਹ ਵੈਲਿਊ ਹੈ ਤੇ ਜਿਹੜੀ ਵੈਲਿਊ ਸਾਨੂੰ ਦਿੱਤੀ ਗਈਆਂ ਨੇ ਕਿ ਉਹ ਨਾਰਮਲ ਦੇ ਅੰਡਰ ਆਉਂਦੀਆਂ ਨੇ ਜਾਂ ਐਬਨੋਰਮਲ ਦੇ ਅੰਡਰ ਆਉਂਦੀਆਂ ਨੇ। ਇਹ ਸਾਰਾ ਕੁਝ ਜਦੋਂ ਅਸੀਂ ਕੁਐਸਚਨਸ ਡਿਸਕਸ ਕਰਦੇ ਹਾਂ ਉਹਨਾਂ ਦੇ ਵਿੱਚ ਬੜੇ ਅੱਛੇ ਤਰੀਕੇ ਨਾਲ ਕਲੀਅਰਲੀ ਡਿਫਾਈਨਡ ਹੈ। ਨੈਕਸਟ ਅਸੀਂ ਗੱਲ ਕਰਾਂਗੇ ਯੂਰਿਨਰੀ ਟ੍ਰੈਕ ਇਨਫੈਕਸ਼ਨ ਦੇ ਬਾਰੇ ਡਿਸਕਸ ਕੀਤਾ ਸੀ। ਯੂਰਿਨਰੀ ਟ੍ਰੈਕ ਇਨਫੈਕਸ਼ਨ ਦੇ ਕਾਜ਼ਸ ਕੀ ਨੇ ਐਂਡ ਡਾਇਗਨੋਸਟਿਕ ਟੈਸਟ ਕੀ ਨੇ ਇਹਦੇ ਲਈ, ਨਰਸਿੰਗ ਇੰਟਰਵੈਂਸ਼ਨਸ ਕਿਹੜੀਆਂ ਨੇ। ਨਾਓ ਵੀ ਵਿਲ ਡਿਸਕਸ ਅਬਾਊਟ ਬੋਵਲ ਐਲੀਮੀਨੇਸ਼ਨ। ਬੋਵਲ ਸਿਸਟਮ ਦੇ ਕਿਹੜੇ ਕਿਹੜੇ ਪਾਰਟਸ ਨੇ, ਕੁਇਕਲੀ ਅਸੀਂ ਰਿਵਿਊ ਕਰਾਂਗੇ ਇਹਨਾਂ ਨੂੰ। Large intestine is divided into few parts, ਜਿਵੇਂ ਕਿ it's very basic and you should know ਕਿ ਇਹਦੇ ਕਿਹੜੇ ਕਿਹੜੇ parts ਨੇ, ਜਿਵੇਂ ascending, transverse, descending and sigmoid, and colon ਦੇ ਇਹ parts ਨੇ, cecum, colon, rectum and anus. These are the parts of the large intestine. ਇਸ ਦੇ ਫੰਕਸ਼ਨ ਕੀ ਨੇ? ਇਹ ਅਬਜ਼ੌਰਬ ਕਰਦਾ ਹੈ ਵਾਟਰ ਨੂੰ ਜਾਂ ਇਲੈਕਟ੍ਰੋਲਾਈਟਸ ਨੂੰ, ਸਟੂਲ ਨੂੰ ਫਾਰਮ ਕਰਦਾ ਹੈ ਜਿਹੜਾ ਲਾਰਜ ਇੰਟੈਸਟਾਈਨ ਹੈ, ਐਂਡ ਐਕਸਪੈਲ ਕਰਦਾ ਹੈ ਵੇਸਟ ਨੂੰ, ਸਟੂਲ ਨੂੰ ਆਊਟ ਆਫ ਦਾ ਬੋਡੀ। ਐਂਡ ਡਿਫਿਕੇਸ਼ਨ ਰਿਫਲੈਕਸ, ਜਿਹਦੇ ਨਾਲ ਸਟੂਲ ਪਾਸ ਕਰਦਾ ਹੈ ਪੇਸ਼ੈਂਟ, ਹਿਊਮਨ ਬੀਇੰਗ, ਦੈਟ ਇਜ਼ ਅ ਡੈਫਿਕੇਸ਼ਨ ਰਿਫਲੈਕਸ। ਐਂਡ ਜਦੋਂ ਰੈਕਟਲ ਡਿਸਟੈਂਸ਼ਨ ਹੋ ਜਾਂਦੀ ਹੈ, ਜਿਵੇਂ ਜਦੋਂ ਫੁੱਲ ਹੋ ਜਾਂਦਾ ਹੈ stool and this is the time to pass the stool, ਉਹਨੂੰ ਕਹਿੰਦੇ ਆ defecation reflex। normal stool ਜਿਹੜਾ ਹੁੰਦਾ ਆ ਉਹ soft ਹੁੰਦਾ ਆ, formed and brown in color due to the bile pigment and bacterial actions. The normal color of human stool is brown। ਕਿਹੜੇ ਕਿਹੜੇ ਫੈਕਟਰਸ ਨੇ ਜਿਹੜੇ ਅਫੈਕਟ ਕਰ ਸਕਦੇ ਨੇ ਬੋਵਲ ਐਲੀਮੀਨੇਸ਼ਨ ਨੂੰ, ਜਿਵੇਂ ਕਿ ਏਜ, ਇਨਫੈਂਟਸ immature ਪੈਰਾਸਟਾਲਿਸਿਸ ਹੁੰਦੀ ਹੈ, frequent stools ਪਾਸ ਕਰਦੇ ਨੇ ਉਹ, ਐਂਡ ਐਲਡਰਲੀ ਜਿਨ੍ਹਾਂ ਦੀ ਮੋਟਿਲਿਟੀ ਘਟ ਜਾਂਦੀ ਹੈ ਐਂਡ ਕੌਨਸਟੀਪੇਸ਼ਨ ਰਹਿੰਦੀ ਹੈ, ਉਹਨਾਂ ਨੂੰ ਜ਼ਿਆਦਾ ਏਜ ਇਫੈਕਟ ਕਰਦਾ ਆ, ਇੱਕ ਤਾਂ ਇਨਫੈਂਟਸ ਨੂੰ ਔਰ ਇੱਕ ਐਲਡਰਲੀ ਕਲਾਇੰਟਸ ਨੂੰ ਜਾਂ ਐਲਡਰਲੀ ਹਿਊਮਨਸ ਨੂੰ। ਡਾਈਟ, ਇਨਕਰੀਜ਼ਡ ਫਾਈਬਰ ਡਾਈਟ, ਇਹ ਸਾਨੂੰ ਸਭ ਨੂੰ ਪਤਾ ਹੈ ਕਿ ਅਗਰ ਫਾਈਬਰ ਡਾਈਟ ਅਸੀਂ ਇਨਕਰੀਜ਼ ਕਰਾਂਗੇ ਤੇ ਮੋਟਿਲਿਟੀ ਇਨਕਰੀਜ਼ ਹੋ ਜਾਏਗੀ, ਜਿਹਦੇ ਨਾਲ ਕੌਨਸਟੀਪੇਸ਼ਨ ਨਹੀਂ ਹੋਏਗੀ
एंड अगर ਅਸੀਂ ਲੋ ਫਾਈਬਰ ਡਾਈਟ ਲਵਾਂਗੇ ਤਾਂ ਕਨਸਟੀਪੇਸ਼ਨ ਹੋ ਜਾਏਗੀ एंड एग्जैक्ट अमाउंट ऑफ फ्लूइड ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ 2000 to 3000 ml per day is needed for soft stool ਰੈਗੂਲਰ ਐਕਸਰਸਾਈਜ਼ਸ ਜਿਹੜੀਆਂ ਨੇ ਉਹ ਪ੍ਰਮੋਟ ਕਰਦੀਆਂ ਨੇ ਸਾਡੀ ਪੈਰਾਸਟੈਲਿਸਿਸ ਮੂਵਮੈਂਟਸ ਨੂੰ ਪੈਰਾਸਟੈਲਿਸਿਸ ਮੂਵਮੈਂਟਸ ਕੀ ਹੁੰਦੀਆਂ ਨੇ ਜਿਹੜੀਆਂ ਸਟੂਲ ਨੂੰ ਇੱਕ ਪਾਰਟ ਤੋਂ ਅੱਗੇ ਪਾਰਟ 'ਚ ਜਾਣ 'ਚ ਹੈਲਪ ਕਰਦੀਆਂ ਨੇ ਲਾਈਕ ਦਿਸ ਇਜ਼ ਯੂਰ ਇੰਟੈਸਟਾਈਨ ਇਟ ਵਿਲ ਕੰਟਰੈਕਟ ਇਟ ਵਿਲ ਓਪਨ ਇਟ ਵਿਲ ਕੰਟਰੈਕਟ ਐਂਡ ਲੋਅਰ ਪਾਰਟ ਜਿਹੜਾ ਉਹ ਓਪਨ ਹੋਏਗਾ ਥੀਸ ਆਰ ਪੈਰਿਸਟੈਲਿਸਿਸ ਮੂਵਮੈਂਟਸ ਜਿਨ੍ਹਾਂ ਦੇ ਨਾਲ ਜਿਹੜਾ ਸਟੂਲ ਹੈ ਉਹ ਨਾਰਮਲੀ ਇੱਕੋ ਜਗ੍ਹਾ ਤੇ ਨਹੀਂ ਪਿਆ ਰਹਿੰਦਾ ਅੱਗੇ ਟ੍ਰਾਂਸਫਰ ਹੋ ਜਾਂਦਾ ਐਂਡ ਹਿਊਮਨ ਬੋਡੀ 'ਚੋਂ ਬਾਹਰ ਨਿਕਲ ਜਾਂਦਾ ਹੈ ਮੈਡੀਕੇਸ਼ਨ ਅਗਰ ਓਪੋਇਡਸ ਤੇ ਆ ਪੇਸ਼ੈਂਟ ਤਾਂ ਕਨਸਟੀਪੇਸ਼ਨ ਜ਼ਿਆਦਾ ਰਹਿਣ ਦੇ ਚਾਂਸਸ ਹੈ ਐਂਟੀਬਾਇਓਟਿਕਸ ਲਏਗਾ ਪੇਸ਼ੈਂਟ ਤਾਂ ਡਾਇਰੀਆ ਹੋਣ ਦੇ ਚਾਂਸਸ ਹੈ ਅਗਰ ਆਇਰਨ ਲੈ ਰਹੇ ਹਾਂ ਤਾਂ ਬਲੈਕ ਐਂਡ ਹਾਰਡ ਸਟੂਲ ਹੁੰਦਾ ਹੈ and anxiety ਦੇ ਵਿੱਚ diarrhea and depression ਦੇ ਵਿੱਚ constipation these are two psychological factors ਜਿਹੜੇ bowel elimination ਨੂੰ affect ਕਰਦੇ ਨੇ and ਅਗਰ ਕਿਸੇ ਦੀ surgery or anesthesia ਦਿੱਤਾ ਹੋਇਆ ਹੈ ਕਿਸੇ patient ਨੂੰ ਤੇ peristaltic ileus ਜਿਹੜੇ ਆ ਹੋ ਜਾਂਦੇ ਆ that is no bowel sounds for 24 to 40 hours it may cause paralytic ileus and alteration in bowel sounds constipation diarrhea, fecal impaction, hardening of the stool हो जाती constipation we know it's infrequent frequently stool नहीं pass कर सकता client and hard and dry stools ਹੁੰਦੇ ਨੇ diarrhea you know that frequent loose stools ਜਿਨ੍ਹਾਂ ਦੇ ਨਾਲ electrolyte imbalance ਹੋ ਜਾਂਦਾ ਹੈ dehydration ਹੋ ਜਾਂਦੀ ਹੈ flatulence means excessive gas incontinence involuntarily pass ਕਰੀ ਜਾਂਦਾ ਹੈ stool client ਜਿਹਦੇ ਨਾਲ ਜਿਹਨੂੰ ਅਸੀਂ ਡਾਇਰੀਆ ਵੀ ਕਹਿੰਦੇ ਆ ਐਂਡ ਡਾਇਰੀਆ ਮੀਨਸ ਫ੍ਰੀਕੁਐਂਟ ਲੂਜ਼ ਸਟੂਲਸ ਐਂਡ ਇਨਕੌਂਟੀਨੈਂਸ ਮੀਨਸ ਵੋਲੰਟਰੀਲੀ ਕੰਟਰੋਲ ਰਹਿੰਦਾ ਹੀ ਨਹੀਂ ਆ ਡਾਇਰੀਆ ਦੇ ਵਿੱਚ ਕੀ ਹੁੰਦਾ ਕਿ ਪਰਸਨ ਨੋਸ ਕਿ ਉਹਨੂੰ ਅਰਜ ਹੈ ਸਟੂਲ ਪਾਸ ਕਰਨ ਦੀ ਬਟ ਇਨਕੌਂਟੀਨੈਂਸ ਦੇ ਵਿੱਚ ਜਿਵੇਂ ਯੂਰਿਨ ਇਨਕੌਂਟੀਨੈਂਸ ਹੁੰਦਾ ਖੁਦ ਹੀ ਪਾਸ ਹੁੰਦਾ ਰਹਿੰਦਾ ਹੈ ਯੂਰਿਨ ਐਵੇਂ ਹੀ ਸਟੂਲ ਆਟੋਮੈਟਿਕਲੀ ਪਾਸ ਹੁੰਦਾ ਰਹਿੰਦਾ ਇਨਵੋਲੰਟਰੀਲੀ ਕੰਟਰੋਲ ਹੋ ਜਾਂਦਾ ਪੇਸ਼ੈਂਟ ਦਾ ਐਂਡ if it is the black and tarry that means melena melena this is very important terminology that is GI bleeding ਅਗਰ gastrointestinal tract ਦੇ ਵਿੱਚ ਕਿਤੇ bleeding ਹੈ ਤਾਂ stool ਦਾ ਕਲਰ black ਜਾਂ tarry ਕਲਰ ਦਾ ਹੋਏਗਾ red that means lower GI bleeding ਹੋ ਰਹੀ ਹੈ ਕਿਤੇ clay that means bile obstruction ਹੈ ਕਿਉਂਕਿ normal brown color ਦਾ stool pass ਕਰਦੇ ਆ humans and ਅਗਰ ਇਸ ਦਾ ਕਲਰ ਕਲੇ ਕਲਰ ਦਾ ਆ that means ਕਿ ਬਾਈਲ ਜਿਹੜਾ ਆ ਉਹ ਸਟੂਲ ਦੇ ਥਰੂ ਹਿਊਮਨ ਬੋਡੀ ਚ ਬਾਹਰ ਨਹੀਂ ਜਾ ਰਿਹਾ ਉਹ ਕਿਤੇ ਨਾ ਕਿਤੇ obstruction ਹੋ ਚੁੱਕੀ ਹੈ ਉਸਦੀ pale and greasy means malabsorption and diagnostic test stool specimen collect ਕਰਕੇ endoscopy ਜਾਂ imaging ਦੇ ਨਾਲ ਜਿਵੇਂ ਕਿ CT ਹੋ ਗਿਆ abdominal x-ray ਹੋ ਗਿਆ barium anemia ਹੋ ਗਿਆ ਇਹਨਾਂ ਦੇ ਨਾਲ ਜਿਹੜੇ ਡਾਇਗਨੋਸਟਿਕ ਇਹ ਸਾਰੇ ਡਾਇਗਨੋਸਟਿਕ ਟੈਸਟ ਨੇ ਸਟੂਲ ਦੀ डायग्नोस्टिक टेस्ट में स्टूल ਦਾ स्पेसिमेन कलेक्ट ਕੀਤਾ ਜਾ ਸਕਦਾ ਆ ਅਗਰ ਕੋਈ ਪ੍ਰੋਬਲਮ ਆ ਰਹੀ ਹੈ ਕੋਈ ਐਬਨੋਰਮੈਲਿਟੀ ਦਿਖ ਰਹੀ ਹੈ ਅਗਰ ਕੋਈ ਡਾਇਗਨੋਸਿਸ ਕਰਨਾ ਹੈ ਤਾਂ ਇਹ ਤਿੰਨੋਂ ਟੈਸਟ ਇੰਪੋਰਟੈਂਟ ਨੇ ਨੈਕਸਟ ਗੱਲ ਕਰਾਂਗੇ ਐਨੀਮਾਸ ਕਲੀਨਜ਼ਿੰਗ ਐਨੀਮਾ ਵੈਰੀ ਇੰਪੋਰਟੈਂਟ ਪੁਆਇੰਟ ਕਲੀਨਜ਼ਿੰਗ ਐਨੀਮਾ ਟੈਪ ਵਾਟਰ ਨਾਰਮਲ ਸਲਾਈਨ ਤੇ ਸੋਪ ਸੱਚ ਦੇ ਨਾਲ ਆਪਾਂ ਨਾਰਮਲ ਕਲੀਨਜ਼ਿੰਗ ਐਨੀਮਾ ਦਿੰਦੇ ਆ ਰਿਟੈਂਸ਼ਨ ਐਨੀਮਾਸ ਹੁੰਦੇ ਆ ਜਿਹੜੇ ਕਿ ਆਇਲ ਰਿਟੈਂਸ਼ਨ ਐਨੀਮਾਸ ਹੁੰਦੇ ਨੇ ਇਹ ਸਟੂਲ ਨੂੰ ਸੌਫਟ ਕਰਨ ਲਈ ਹੁੰਦੇ ਨੇ ਮੈਡੀਕੇਟਡ ਐਨੀਮਾਸ ਜਿਹੜੇ ਹੁੰਦੇ ਨੇ ਇਹ ਪੋਟਾਸ਼ੀਅਮ ਨੂੰ ਰਿਮੂਵ ਕਰਨ ਲਈ ਹੁੰਦੇ ਨੇ ਇਫ ਪੋਟਾਸ਼ੀਅਮ ਇਜ਼ देयर ਐਂਡ ਕੇ ਐਕਸਲੇਟਸ ਜਿਹੜੇ ਨੇ this is one of the enema which will remove the potassium from the lower GI tract and next is carminative enemas ਜਿਹੜੇ ਗੈਸਸ ਨੂੰ ਰਿਲੀਵ ਕਰਦੇ ਨੇ ਗੈਸ ਨੂੰ ਰਿਲੀਵ ਕਰਦੇ ਨੇ that is carminative enemas ਇਹ ਸਾਰੀਆਂ ਟਾਈਪਸ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ ਨੇ ਨਰਸਿੰਗ ਪੁਆਇੰਟਸ ਦੇ ਵਿੱਚ ਕੀ ਹੈ ਕਿ ਮੋਸਟ ਇੰਪੋਰਟੈਂਟ ਆ ਜਦੋਂ ਅਸੀਂ ਅਨੀਮਾ ਦੇਣਾ ਆ ਕਿਸੇ ਕਲਾਇੰਟ ਨੂੰ ਉਹਨੂੰ ਅਸੀਂ ਲੈਫਟ ਸਿਮਸ ਪੋਜੀਸ਼ਨ ਦੇਣੀ ਹੈ ਲੈਫਟ ਸਿਮਸ ਪੋਜੀਸ਼ਨ ਇਜ਼ ਇੰਪੋਰਟੈਂਟ ट्यूब इंसर्शन करनी है एडल्ट दी 7 to 10 centimeter temperature of anemia is very important it should be between this 100 to 105 Fahrenheit or 38 to 40 degree temperature encourage holding solution 5 to 10 minutes this is the exact time ये सारे ਜਿਹੜੇ ਨੇ ਇਹ important points ਨੇ exam point of view ਨਾਲ and next important point is ostomy care ostomy care is very important what is ileostomy
and what is colostomy. These are the important points which I will discuss. ਇਹਨਾਂ ਦੀ ਕੇਅਰ ਜਿਹੜੀ ਹੈ ਇਹ ਸਾਨੂੰ ਐਗਜ਼ਾਮ ਦੇ ਵਿੱਚ ਆਉਂਦੀ ਹੈ ਐਂਡ ਇਲੀਓਸਟਮੀ ਹੈ ਅਗਰ ਤਾਂ ਉਸ ਦੀ ਜਿਹੜੀ ਕੇਅਰ ਹੈ that is also important. ਅਗਰ ਕੋਲੋਸਟਮੀ ਹੈ ਤੇ ਉਸ ਦੀ ਜਿਹੜੀ ਕੇਅਰ ਹੈ that is also important. So now I will discuss that what is ileostomy. Ileostomy एक surgical procedure है ਜਿਹਦੇ ਵਿੱਚ ਕੀ ਹੁੰਦਾ ਹੈ ਕਿ that brings one end or a loop of the small intestine to the surface of the abdomen, creating an opening called stoma. Means कि ਇਲੀਓਸਟਮੀ ਇੱਕ ਸਰਜੀਕਲ ਪ੍ਰੋਸੀਜਰ ਹੈ ਜਿਸ ਦੇ ਵਿੱਚ ਲਾਰਜ ਇੰਟੈਸਟਾਈਨ ਦਾ ਜਿਹੜਾ ਆ ਐਂਡ ਆ ਜਾਂ ਉਹਦੀ ਜਿਹੜੀ ਲੂਪ ਹੈ ਉਹਦਾ ਜਿਹੜਾ ਇੱਕ ਪਾਰਟ ਹੈ ਉਹਨੂੰ ਕੀ ਕੀਤਾ ਜਾਂਦਾ ਡਾਇਰੈਕਟਲੀ ਇਨਸ ਦੀ ਬਜਾਏ ਉਹਨੂੰ ਡਾਇਰੈਕਟਲੀ ਐਬਡੋਮਨ ਦੇ ਨਾਲ ਕਨੈਕਟ ਕਰ ਦਿੱਤਾ ਜਾਂਦਾ ਹੈ ਜਦੋਂ ਕਿਸੇ ਪੇਸ਼ੈਂਟ ਕੋਈ ਕਲਾਇੰਟ ਜਿਹੜਾ ਹੈ ਤੁਹਾਡਾ ਪੇਸ਼ੈਂਟ ਹੈ ਦੇ ਆਰ ਨਾਟ ਏਬਲ ਟੂ ਪਾਸ ਦਾ ਸਟੂਲ ਥਰੂ ਦਾ ਇਨਸ ਤਾਂ ਉਹਨੂੰ ਉਸ ਦੀ ਜਿਹੜਾ ਇੱਕ ਪਾਰਟ ਹੈ ਇੰਟੈਸਟਾਈਨ ਦਾ ਸਮਾਲ ਇੰਟੈਸਟਾਈਨ ਦਾ ਸੌਰੀ ਨਾਟ ਲਾਰਜ ਸਮਾਲ ਇੰਟੈਸਟਾਈਨ ਦਾ ਜਿਹੜਾ ਪਾਰਟ ਹੈ ਉਹਨੂੰ ਡਾਇਰੈਕਟਲੀ ਐਬਡੋਮਨ ਦੇ ਨਾਲ ਕਨੈਕਟ ਕਰ ਦਿੱਤਾ ਜਾਂਦਾ ਹੈ ਔਰ ਉੱਥੇ ਓਪਨਿੰਗ ਕਰ ਦਿੱਤੀ ਜਾਂਦੀ ਹੈ ਔਰ ਉੱਥੇ ਇੱਕ ਪਾਊਚ ਅਟੈਚ ਕੀਤਾ ਜਾਂਦਾ ਹੈ ਸੋ ਦੈਟ ਕਿ ਕਲੈਕਸ਼ਨ ਆਫ ਸਟੂਲ ਉਹਦੇ ਵਿੱਚ ਹੁੰਦੀ ਰਹੇ ਦਿਸ ਅਲਾਉ ਇੰਟੈਸਟਾਈਨਲ ਵੇਸਟ ਸਟੂਲ ਜਿਹੜਾ ਹੁੰਦਾ ਹੈ ਟੂ ਪਾਸ ਆਊਟ ਆਫ ਦਾ ਬੋਡੀ ਐਂਡ ਬੀ ਕਲੈਕਟਡ ਇਨ ਅ ਪਾਊਚ ਔਰ ਇਟ ਵਿਲ ਬੀ ਕਲੈਕਟਡ ਇਨ ਅ ਬੈਗ ਜਿਹੜਾ ਕਿ ਬਾਹਰ ਐਬਡੋਮਨ ਦੇ ਨਾਲ ਅਟੈਚ ਕਰ ਦਿੱਤਾ ਜਾਂਦਾ ਹੈ colostomy it's a ileostomy colostomy it's a formed stool depending on the location and ਇਹਨਾਂ ਦੀ ਕੇਅਰ ਕਿਉਂ ਜ਼ਰੂਰੀ ਹੈ why care is important care is क्योंकि ileostomy connect the small intestine to the abdominal stoma और divert करदी है waste ਨੂੰ colostomy connect करदी है large intestine to the stoma this is the difference ਇਹ ਦੋਨਾਂ ਦੇ ਵਿੱਚ difference ਆ ਇਲੀਓਸਟਮੀ ਦੇ ਵਿੱਚ ਕੀ ਹੁੰਦਾ ਕਿ ਸਮਾਲ ਇੰਟੈਸਟਾਈਨ ਨੂੰ ਐਬਡੋਮਨ ਨਾਲ ਕਨੈਕਟ ਕੀਤਾ ਜਾਂਦਾ ਹੈ ਕੋਲੋਸਟਮੀ ਦੇ ਵਿੱਚ ਲਾਰਜ ਇੰਟੈਸਟਾਈਨ ਨੂੰ ਕਨੈਕਟ ਕੀਤਾ ਜਾਂਦਾ ਹੈ ਸਟੋਮਾ ਦੇ ਨਾਲ ਸਟੋਮਾ ਕੀ ਹੁੰਦੀ ਓਪਨਿੰਗ ਇਨ ਦਾ ਐਬਡੋਮਨ ਔਰ ਉਸ ਦੇ ਬਾਹਰ ਪਾਊਚ ਅਟੈਚ ਕਰ ਦਿੱਤਾ ਜਾਂਦਾ ਹੈ ਜਿਹਦੇ ਵਿੱਚ ਸਾਰਾ ਵੇਸਟ ਸਟੂਲ ਹੈ ਡਾਇਰੈਕਟਲੀ ਜਿਹੜਾ ਕਲੈਕਟ ਕੀਤਾ ਜਾਂਦਾ ਹੈ ਠੀਕ ਹੈ ਲਾਰਜ ਪਾਰਟ ਜਿਹੜਾ ਆ ਆਫ ਦਾ ਸਮਾਲ ਇੰਟੈਸਟਾਈਨ ਜਿਹੜਾ ਆ ਉਹਨੂੰ ਕਨੈਕਟ ਕੀਤਾ ਜਾਂਦਾ ਆ ਐਂਡ ਅਗਰ ਅਸੀਂ ਗੱਲ ਕਰੀਏ colostomy ਦੀ ਤੇ the portion of the colon large intestine is restored to the stoma so ਇਹਦੇ ਵਿੱਚ ਕੀ ਹੈ ਕਿ assessment what is the nurse's responsibility procedure we will cover in the procedure list and ਅਗਰ ਅਸੀਂ ਇਹਦੀ ਕੇਅਰ ਦੀ ਗੱਲ ਕਰੀਏ ਤਾਂ empty pouch when 1/3 ਜਾਂ half ਜਦੋਂ ਫੁੱਲ ਹੋ ਜਾਂਦਾ ਪਾਊਚ ਨੂੰ ਚੇਂਜ ਕਰਨਾ every 3 to 7 days ਠੀਕ ਹੈ ਔਰ ਸਕਿਨ ਨੂੰ ਅਸੀਂ ਪ੍ਰੋਟੈਕਟ ਕਰਨਾ ਹੈ ਉਸ ਤੇ ਬੈਰੀਅਰ ਪੇਸਟ ਲਗਾ ਕੇ ਸਾਈਡਸ ਤੇ ਤਾਂ ਕਿ ਉਹ ਸਾਰਾ ਏਰੀਆ ਜਿਹੜਾ ਆ ਉਹ ਇਨਫੈਕਟਡ ਨਾ ਹੋਵੇ ਜਾਂ ਉੱਥੇ ਕੋਈ ਪ੍ਰੋਬਲਮ ਨਾ ਹੋਵੇ ਡਾਈਟ ਟੀਚਿੰਗ ਦੇ ਵਿੱਚ ਅਸੀਂ ਕਵਰ ਕਰਾਂਗੇ ਕਿ ਕਲਾਇੰਟ ਨੂੰ ਅਸੀਂ ਕਹਿਣਾ ਹੈ ਕਿ fluid increase करे और avoid करे gas forming foods. Nursing interventions are very important. Constipation ਦੇ ਵਿੱਚ fiber ਨੂੰ increase ਕਰਨਾ ਹੈ fluid exercise tool softeners ਜਿਹੜੇ ਆ ਉਹ recommend ਕਰਨੇ ਨੇ ਠੀਕ ਹੈ ਡਾਇਰੀਆ ਚ ਅਸੀਂ ਹਾਈਡਰੇਸ਼ਨ ਮੇਨਟੇਨ ਕਰਨੀ ਹੈ this is very important electrolyte ਜਿਹੜੇ ਆ ਇੰਬੈਲੈਂਸ ਹੈ ਮੋਨੀਟਰ ਕਰਨਾ ਇਲੈਕਟ੍ਰੋਲਾਈਟਸ ਕਿ ਡਾਇਰੀਆ ਦੇ ਵਿੱਚ ਇਲੈਕਟ੍ਰੋਲਾਈਟ ਇੰਬੈਲੈਂਸ ਹੋਣ ਦੇ ਚਾਂਸਸ ਜ਼ਿਆਦਾ ਨੇ ਪੇਸ਼ੈਂਟ ਡੀਹਾਈਡਰੇਟਡ ਹੋ ਜਾਂਦਾ ਹੈ ਇਸ ਕਰਕੇ ਅਸੀਂ ਇਲੈਕਟ੍ਰੋਲਾਈਟਸ ਜਿਹੜੇ ਨੇ ਉਹਨਾਂ ਨੂੰ ਮੇਨਟੇਨ ਕਰਕੇ ਰੱਖਣਾ ਮੋਨੀਟਰ ਕਰਨਾ ਹੈ ਫਲੈਟੂਲੈਂਸ ਇਨਕਰੇਜ ਕਰਨਾ ਹੈ ਕਿ ਜ਼ਿਆਦਾ ਮੂਵ ਕਰੇ ਪੇਸ਼ੈਂਟ ਰੀਪੋਜੀਸ਼ਨਿੰਗ ਕਰਦਾ ਰਹੇ ਇੱਕ ਪੋਜੀਸ਼ਨ 'ਚ ਨਾ ਲੇਟਿਆ ਜਾਵੇ ਜਦੋਂ ਐਕਸੈਸਿਵ ਗੈਸ ਹੋਵੇ ਤੇ ਕਾਰਬੋਨੇਟਿਵ ਅਨੀਮਾ ਦਿੰਦੇ ਆ ਅਗਰ ਆਰਡਰਡ ਆ ਇਨਕੌਂਟੀਨੈਂਸ ਦੇ ਵਿੱਚ ਅਸੀਂ ਟਾਇਲਟ ਸ਼ਡਿਊਲ ਬਣਾਉਂਦੇ ਆ ਠੀਕ ਹੈ ਅਗਰ ਕਿਸੇ ਵੀ ਕਲਾਇੰਟ ਨੂੰ ਸਟੂਲ ਬੋਵਲ ਜਿਹੜੀ ਆ ਉਹ ਇਨਕੌਂਟੀਨੈਂਸ ਹੈ ਤੇ ਉਹਨੂੰ ਕਵਾਂਗੇ ਕਿ ਇੱਕ ਪ੍ਰੋਪਰ ਸ਼ਡਿਊਲ ਬਣਾਏ ਉਹ ਆਪਣਾ ਟਾਇਲਟ ਸ਼ਡਿਊਲ ਪੀਰੀਨੀਅਲ ਕੇਅਰ ਇਜ਼ ਇੰਪੋਰਟੈਂਟ ਪੀਰੀਨੀਅਲ ਕੇਅਰ ਦੇਣਾ ਜ਼ਰੂਰੀ ਹੈ ਐਂਡ ਐਬਜ਼ੌਰਬੈਂਟ ਪ੍ਰੋਡਕਟਸ ਯੂਜ਼ ਕਰ ਸਕਦੇ ਨੇ ਨਰਸਿੰਗ ਅਲਰਟਸ ਦੇ ਵਿੱਚ ਮੋਸਟ ਇੰਪੋਰਟੈਂਟ ਆ ਐਂਡ these alerts are related to both report urine output if it is less than 30 ml per hour
ਰੀਜ਼ਨ ਕੀ ਹੋ ਸਕਦੇ ਨੇ? ਰੀਜ਼ਨ ਹੋ ਸਕਦੇ ਨੇ ਇਸ ਦੇ ਵਿੱਚ ਕਿ ਰੀਨਲ ਫੇਲਿਅਰ ਹੈ ਜਾਂ ਕਲਾਇੰਟ ਨੂੰ ਸ਼ੌਕ ਹੈ। these things are very important and ਅਗਰ less than ਅਗਰ question ਦੇ ਵਿੱਚ ਦਿੱਤਾ ਗਿਆ ਹੈ ਕਿ 30 ml per hour client urine pass ਕਰ ਰਿਹਾ ਹੈ, the client is at a risk of shock or renal failure is there, so it is not a normal value. After catheter removal, patient should void 6 to 8 hours. This is important. Never clamp. I repeat, never clamp catheter continuously because risk of infection and urine retention is there. This is very important. Next is chronic laxative use ਦੇ ਨਾਲ ਕੀ ਹੁੰਦਾ ਹੈ? ਅਗਰ ਬਹੁਤ ਜ਼ਿਆਦਾ laxatives use ਕਰ ਰਿਹਾ ਹੈ client, laxatives ਉਦੋਂ use ਕੀਤੇ ਜਾਂਦੇ ਆ ਜਦੋਂ ਪੇਸ਼ੈਂਟ ਨਾਰਮਲੀ ਸਟੂਲ ਪਾਸ ਨਹੀਂ ਕਰ ਪਾਉਂਦਾ ਤੇ ਉਹਨੂੰ laxatives ਦੀ ਹੈਲਪ ਲੈਣੀ ਪੈਂਦੀ ਆ। ਤੇ ਅਗਰ ਇਹ chronic use 'ਚ ਆ ਰਹੇ ਨੇ then dependence ਹੋ ਜਾਂਦੀ ਹੈ, ਉਹਨੂੰ ਬਾਰ-ਬਾਰ use ਕਰਨੇ ਪੈਣਗੇ ਜਾਂ electrolyte imbalance ਵੀ cause ਕਰ ਦਿੰਦੇ ਨੇ ਇਹ। Diarrhea, monitor for hypokalemia and dehydration. ਐਂਡ ਡਾਇਰੀਆ ਦੇ ਵਿੱਚ ਮੋਸਟ ਇੰਪੋਰਟੈਂਟ ਇਹੀ ਹੁੰਦਾ ਹੈ ਕਿ ਅਸੀਂ ਮੋਨੀਟਰਿੰਗ ਕਰਨੀ ਹੈ ਹਾਈਪੋਕੈਲੇਮੀਆ ਦੀ ਐਂਡ ਡੀਹਾਈਡਰੇਸ਼ਨ ਨੂੰ ਅਸੀਂ ਦੇਖਣਾ ਹੈ ਔਰ ਇਲੈਕਟ੍ਰੋਲਾਈਟ ਇੰਬੈਲੈਂਸ ਨੂੰ ਚੈੱਕ ਕਰਨਾ ਹੈ ਕਿਉਂਕਿ ਡਾਇਰੀਆ ਦੇ ਵਿੱਚ ਵੀ ਇਲੈਕਟ੍ਰੋਲਾਈਟ ਇੰਬੈਲੈਂਸ ਹੋ ਜਾਂਦਾ ਹੈ। ਐਂਡ ਹਾਈਪੋਕੈਲੇਮੀਆ ਕੇ that means potassium is low and ostomy ਦੇ ਵਿੱਚ ਅਸੀਂ care is very important. ostomy ਦੇ ਵਿੱਚ ostomy care is very important. and next ਜੇ ਅਸੀਂ ਗੱਲ ਕਰੀਏ urinary disorders ਨੇ ਜੋ ਕਿ ਬਹੁਤ ਇੰਪੋਰਟੈਂਟ ਨੇ, UTI ਅਸੀਂ ਆਲਰੇਡੀ ਡਿਸਕਸ ਕਰ ਲਿਆ ਸੀਗਾ। and second is urolithiasis, that means the kidney stones, formation of calculi in the urinary tract. urinary tract ਦੇ ਵਿੱਚ ਜਦੋਂ calculi ਹੋ ਜਾਂਦਾ ਹੈ ਜਿਹਨੂੰ ਅਸੀਂ stone ਕਹਿੰਦੇ ਆ and uric acid ਜਾਂ steroid cystine stones ਹੋ ਜਾਂਦੀਆਂ, calcium oxalate ਇਕੱਠਾ ਹੋ ਜਾਂਦਾ ਆ। these are the types of the stones. risk factors ਕੀ ਨੇ? dehydrated clients ਜ਼ਿਆਦਾ ਹੁੰਦੀਆਂ ਨੇ, high calcium oxalate diet ਲੈ ਰਿਹਾ ਜਾਂ ਕੋਈ family history ਹੈ, then these are the risk factors ਕਿ client ਨੂੰ urinary stones ਹੋ ਜਾਣਗੇ। ਕਿਵੇਂ ਪਤਾ ਲੱਗਦਾ ਹੈ? these are the sign and symptoms. severe flank pain radiating to groin area ਦੇ ਵਿੱਚ ਜਿਹੜੀ ਆ ਉਹ radiate ਹੁੰਦੀ ਆ, severe pain ਹੁੰਦੀ ਆ and ਉਹ slowly radiate ਹੁੰਦੀ ਆ lower part of the body, groin area ਦੇ ਵਿੱਚ। nausea, vomiting and hematuria. nursing care, pain management is important. pain management ਦੇ ਵਿੱਚ opioids ਜਾਂ NSAIDs ਦੇ ਸਕਦੇ ਹਾਂ। hydration is important to prevent reoccurrence, ਦੁਬਾਰਾ ਨਾ ਹੋਵੇ ਇਸ ਲਈ ਕਲਾਇੰਟ ਨੂੰ ਅਸੀਂ ਗਾਈਡ ਕਰਾਂਗੇ, ਐਜੂਕੇਟ ਕਰਾਂਗੇ ਕਿ ਉਹ ਹਾਈਡਰੇਸ਼ਨ ਪ੍ਰੋਪਰ ਮੇਨਟੇਨ ਕਰਕੇ ਰੱਖੇ। obstruction and infection ਨੂੰ ਮੋਨੀਟਰ ਕਰਨਾ ਹੈ ਐਂਡ ਸਟ੍ਰੇਨ ਕਰਨਾ ਹੈ ਯੂਰਿਨ ਟੂ ਕੈਚ ਦ ਸਟੋਨ ਕਿ ਉਹ ਨਿਕਲ ਗਈ ਹੈ ਸਟੋਨ ਬਾਹਰ ਬੋਡੀ ਚੋਂ ਕਿ ਨਹੀਂ। ਜਦੋਂ ਯੂਰਿਨ ਨੂੰ ਸਟ੍ਰੇਨ ਕੀਤਾ ਜਾਂਦਾ ਹੈ, ਛਾਣਿਆ ਜਾਂਦਾ ਹੈ ਤਾਂ ਉਹਦੇ ਵਿੱਚ ਯੂਰਿਨ ਨਿਕਲ ਜਾਂਦਾ ਹੈ ਸਟੇਨਰ ਦੇ ਵਿੱਚੋਂ ਤੇ ਕੀ ਹੁੰਦਾ ਹੈ ਕਿ ਜਿਹੜੀ ਸਟੋਨ ਹੁੰਦੀ ਹੈ ਉਹ ਰਹਿ ਜਾਂਦੀ ਹੈ। ਇਸ ਕਰਕੇ ਦਿਸ ਇਜ਼ ਇੰਪੋਰਟੈਂਟ ਟੂ ਡੂ ਦ ਸਟ੍ਰੇਨ ਆਫ ਦ ਯੂਰਿਨ। ਨੈਕਸਟ ਗੱਲ ਕਰਾਂਗੇ ਜਿਹੜਾ ਇੰਪੋਰਟੈਂਟ ਡਿਸਆਰਡਰ ਹੈ ਦੈਟ ਇਜ਼ benign prostatic hyperplasia. Is a non-cancerous enlargement of prostate gland causes urinary obstruction. Prostate gland is present in the males and prostate gland ਦੀ ਜਿਹੜੀ non-cancerous enlargement ਹੋ ਜਾਂਦੀ ਹੈ ਉਹ ਵੱਡਾ ਹੋ ਜਾਂਦਾ ਹੈ, big size ਹੋ ਜਾਂਦਾ, cancerous ਨਹੀਂ ਹੁੰਦਾ but it grows and BPH ਜਿਹਨੂੰ ਕਿਹਾ ਜਾਂਦਾ ਹੈ and it causes urinary obstruction. Clinical features ਦੇ ਵਿੱਚ difficulty starting urination, weak stream, dribbling, nocturia, incomplete bladder emptying, bladder properly client empty ਨਹੀਂ ਕਰ ਪਾਉਂਦਾ, ਰਾਤ ਨੂੰ ਬਾਰ-ਬਾਰ ਉਹਨੂੰ urine ਆਉਂਦਾ ਹੈ, that's nocturia. dribbling ਹੁੰਦੀ ਹੈ urine ਦੀ, weak stream ਹੁੰਦੀ ਹੈ and properly urine pass ਨਹੀਂ ਕਰ ਪਾਉਂਦਾ, starting ਜਿਹੜੀ ਆ urination ਦੀ ਉਹ client ਨਹੀਂ ਕਰ ਪਾਉਂਦਾ। most important monitor ਕਰਨਾ urine output, encourage ਕਰਨਾ schedule voiding and prepare for procedures TURP। ਇਹ ਮੈਂ ਆਪਣੀ ਇੱਕ ਵੀਡੀਓ 'ਚ ਬੜੇ ਅੱਛੇ ਤਰੀਕੇ ਨਾਲ ਸਮਝਾਇਆ, ਤੁਸੀਂ ਉਹ ਵੀਡੀਓ YouTube ਤੇ ਦੇਖ ਸਕਦੇ ਹੋ। and education and lifestyle changes and medication adherence। most important ਇਹ ਹੈ ਕਿ
ਸ਼ਡਿਊਲ ਵਾਰਡਿੰਗ, ਸ਼ਡਿਊਲ ਵਾਰਡਿੰਗ ਹੁੰਦੀ ਹੈ ਕਿ ਸੇਮ ਟਾਈਮ ਤੇ ਉਹਨੂੰ ਕਹਿਣਾ ਹੈ ਕਿ ਜਿਵੇਂ ਉਹ ਅਗਰ ਉਹ 2 ਆਵਰਸ ਬਾਅਦ ਜਾਂ 1 ਆਵਰ ਬਾਅਦ यूरिन कर रहा है सो टाइमिंग नॉर्मली सेम रखे, शेड्यूल करे कि इस टाइम पे उन्हें यूरिन जाना है। नेक्स्ट इज यूरिनरी इनकॉन्टिनेंस, स्ट्रेस इनकॉन्टिनेंस, अर्ज इनकॉन्टिनेंस, ओवरफ्लो, फंक्शनल इनकॉन्टिनेंस ਅਸੀਂ ਆਲਰੇਡੀ ਡਿਸਕਸ ਕਰ ਲਿਆ ਸੀਗਾ। ਐਂਡ ਇਹਦੇ ਵਿੱਚ ਅਸੀਂ ਦੇਖਾਂਗੇ ਕਿ ਯੂਰਿਨ ਇਨਕॉन्टिनेंस ਦੇ ਵਿੱਚ ਨਰਸਿੰਗ ਕੇਅਰ ਕੀ ਹੈ, ਨਰਸਿਸ ਰਿਸਪੌਂਸਿਬਿਲਿਟੀਜ਼ ਜਿਨ੍ਹਾਂ ਦੇ ਬੇਸਿਸ ਤੇ ਕੁਐਸਚਨਸ ਮੋਸਟਲੀ ਅਰਾਈਜ਼ ਹੁੰਦੇ ਨੇ ਫਾਈਨਲ ਐਗਜ਼ਾਮਸ ਦੇ ਵਿੱਚ ਜਾਂ ਇਹਨਾਂ ਤੋਂ ਕੁਐਸਚਨਸ ਬਣਾਏ ਜਾਂਦੇ ਨੇ ਇਹਨਾਂ ਦੇ ਰਿਲੇਟਡ। तो उन्हें bladder training and schedule wording is very important. Bladder training, it's actually cognitive. So यूरिन ਨੂੰ ਹੋਲਡ ਕਰਨ ਦੀ ਕਪੈਸਿਟੀ ਇਨਕਰੀਜ਼ ਹੁੰਦੀ ਹੈ। ਇਹਦੇ ਨਾਲ ਪੇਸ਼ੈਂਟ ਨੂੰ ਕਹਿਣਾ ਹੈ ਕਿ ਅਗਰ ਤੁਹਾਨੂੰ ਥੋੜਾ ਜਿਹਾ ਲੱਗ ਰਿਹਾ यूरिन ਆਇਆ ਤਾਂ ਉਹਨੂੰ ਕੰਟਰੋਲ ਕਰਨ, ਔਰ ਅਗਰ ਉਹ ਬਹੁਤ ਜ਼ਿਆਦਾ ਇਨਕॉन्टिनेंस ਹੈ then bladder training is very important. slowly ਉਹ ਟ੍ਰੇਨਿੰਗ ਇਨਕਰੀਜ਼ ਹੁੰਦੀ ਹੈ। ਐਵੇਂ ਨਹੀਂ ਹੁੰਦਾ ਕਿ ਇਮੀਡੀਏਟਲੀ ਇਨਕਰੀਜ਼ ਹੋ ਜਾਂਦੀ ਹੈ। ਅਸੀਂ ਟ੍ਰੇਨ ਕਰਾਂਗੇ ਕਲਾਇੰਟ ਨੂੰ ਕਿ ਉਹਨੇ ਥੋੜਾ ਟਾਈਮ यूरिन ਨੂੰ ਹੋਲਡ ਕਰਨਾ, ਥੋੜਾ ਹੋਰ ਟਾਈਮ ਜਿੰਨਾ ਟਾਈਮ ਉਹ ਕਰਕੇ ਰੱਖ ਸਕਦਾ ਹੈ। एंड scheduled voiding कि 2 आवर्स बाद या 1 आवर बाद ही वॉशरूम जाना है। pelvic floor exercises जिन्होंने Kegel exercises किया जाता है, use of absorbent products and underlying cause ਜਿਹੜਾ ਹੈ ਉਹਨੂੰ ਤਾਂ ਆਇਡੈਂਟੀਫਾਈ ਕਰਨਾ ਹੀ ਹੈ ਕਿ what is the reason, is it due to stress, is it due to any bladder over distension or cognitive issues are there or mobility issues are there, ਕੀ reason ਹੈ। नेक्स्ट वी विल डिस्कस अबाउट एक्यूट किडनी इंजरी जिन्हों AKI भी कहा जाता है। सडन लॉस ऑफ किडनी फंक्शन, इट इज रिवर्सिबल अगर इनू प्रॉपरली टाइम पे ट्रीट कर लिया जाए। एंड इसके प्रीरीनल कॉजेज ने अगर हाइपोवोलीमिया या हाइपोटेंशन रह रही है क्लाइंट दे विच तां AKI ਦੇ ਚਾਂਸਸ ਹਾਈ ਨੇ। ਨੈਫਰੋਟਿਕ ਡਰੱਗਸ ਜਾਂ ਗਲੋਮੈਰੂਲੋਨੇਫਰਾइटिस ਦੇ ਨਾਲ ਵੀ AKI ਹੋ ਜਾਂਦਾ ਹੈ। पोस्टरीनल ਜਿਹੜਾ ਆ that's because of obstruction। and AKI ਦੇ clinical features ਇਹ ਨੇ ਕਿ fluid overload ਹੋ ਜਾਂਦਾ, edema and hypertension ਜਿਹੜਾ ਕਿ cause ਕਰ ਦਿੰਦਾ ਹੈ। electrolyte imbalance is there and oliguria and anuria ਜਿੰਨੇ ਵੀ terminology ਅਸੀਂ already discuss ਕੀਤੀ ਸੀ। either there will be anuria or there will be complete absence of urine or less amount of urine will be there। and if you talk about nursing care, ਇਨਟੇਕ ਐਂਡ ਆਊਟਪੁੱਟ ਵੇਟ ਮੈਜਰ ਕਰਨਾ ਇੰਪੋਰਟੈਂਟ ਹੈ। ਹੁਣ ਦੇਖੋ ਸਾਈਨ ਐਂਡ ਸਿੰਪਟਮਸ ਦੇ ਨਾਲ ਹੀ ਨਰਸਿੰਗ ਕੇਅਰ ਡਿਪੈਂਡ ਕਰਦੀ ਹੈ। ਅਗਰ ਤੁਸੀਂ ਸਾਈਨ ਐਂਡ ਸਿੰਪਟਮ ਅੱਛੀ ਤਰ੍ਹਾਂ ਲਰਨ ਕਰ ਲਏ ਤੇ ਅਗਰ ਨਰਸਿੰਗ ਕੇਅਰ ਤੇ ਤੁਹਾਨੂੰ ਫਾਈਨਲ ਐਗਜ਼ਾਮ 'ਚ ਕੁਐਸਚਨ ਆਏਗਾ ਤਾਂ ਤੁਸੀਂ ਈਜ਼ੀਲੀ ਸੈਟ ਆ ਕੁਐਸਚਨਸ ਨੂੰ ਵੀ ਕਰ ਸਕਦੇ ਹੋ। ਅਗਰ ਉਹਨਾਂ ਨੇ ਡੇਲੀ ਵੇਟ ਕਿਹਾ, ਆਬਵੀਅਸਲੀ ਅਗਰ ਫਲੂਇਡ ਓਵਰਲੋਡ ਇਜ਼ ਦੇਅਰ ਤਾਂ ਐਡੀਮਾ ਹੋਏਗਾ ਤੇ ਡੈਫੀਨੇਟਲੀ ਅਸੀਂ ਵੇਟ ਚੈੱਕ ਕਰਨਾ ਹੀ ਕਰਨਾ ਹੈ। ਨੈਫਰੋਟਿਕ ਮੈਡੀਕੇਸ਼ਨਸ ਨੂੰ ਅਵੋਇਡ ਕਰਨਾ ਹੈ ਜਿਹੜੀਆਂ ਕਿ ਟੌਕਸਿਕ ਨੇ ਕਿਡਨੀਜ਼ ਵਾਸਤੇ। डायलिसिस ਲਈ प्रिपेयर करना क्लाइंट्स ਨੂੰ ਐਂਡ ਕ੍ਰੈਟਿਨਾਈਨ, BUN ਐਂਡ ਇਲੈਕਟ੍ਰੋਲਾਈਟਸ ਜਿਹੜੇ ਨੇ ਇਹ ਤਿੰਨ ਮੋਸਟ ਇੰਪੋਰਟੈਂਟ ਲੈਬ ਮੋਨੀਟਰਿੰਗਸ ਨੇ ਜਿਹੜੀਆਂ ਬੀਇੰਗ ਅ ਨਰਸ ਤੁਹਾਨੂੰ ਤੁਸੀਂ ਕਰਨੀਆਂ ਨੇ। You have to send the sample to the laboratory for these। Next is the chronic kidney disease, progressive loss of kidney function over months or years, slowly, it's not immediately। and it depends upon the GFR rate, glomerulus filtration rate। and ਇਹਦੇ symptoms ਦੇ ਵਿੱਚ fatigue, anorexia, nausea, edema, hypertension, pruritus and confusion, very important point। nursing care is very important, again I am repeating ਕਿ ਇਸ ਤੇ ਡਿਪੈਂਡ ਕਰਦੇ ਆ ਤੁਹਾਡੇ ਬਹੁਤ ਸਾਰੇ ਕੁਐਸਚਨਸ। ਅਗਰ ਤੁਹਾਨੂੰ ਸਾਈਨ ਐਂਡ ਸਿੰਪਟਮਸ ਅੱਛੀ ਤਰ੍ਹਾਂ ਆ ਜਾਂਦੇ ਆ ਤੇ ਨਰਸਿੰਗ ਕੇਅਰ ਜਿਹੜੀ ਹੈ that is connected to that। लैब वैल्यूज मॉनिटर करनिया ने, अनीमा चेक करना है, इलेक्ट्रोलाइट्स चेक करने ने, फ्लूइड एंड डाइटरी मैनेजमेंट इज इंपॉर्टेंट। मेडिसिन से कंप्लायंस रहे क्लाइंट, यू हैव टू एजुकेट द क्लाइंट कि मेडिकेशन कंप्लायंस इज वेरी इंपॉर्टेंट। यू आर नॉट सपोज टू लीव द मेडिसिन के थोड़ा बेटर लगन लग गया तो मेडिसिन छड़ दित्तियां। एंड यू हैव टू प्रिपेयर द क्लाइंट फॉर द रीनल रिप्लेसमेंट थेरेपी आल्सो। glomerulonephritis, that's the inflammation of glomerulus। and it happens mostly post infection ਜਿਵੇਂ ਕਿ post streptococcal infection ਤੋਂ ਹੋ ਜਾਂਦਾ ਹੈ। and ਇਸ ਦੇ ਵਿੱਚ hematuria ਹੁੰਦਾ, hematuria tea colored urine, proteinuria, protein is can be seen in the urine because ਕੀ ਹੁੰਦਾ ਹੈ ਕਿ glomerulus ਕੀ ਹੈ, that is the filtration part of the kidney। and ਜਦੋਂ ਉਹ ਫੇਲ ਹੋ ਜਾਂਦੇ ਨੇ
they are not doing filtration properly, ਤੇ ਜਿਹੜੇ ਜਿਹੜੇ ਚੀਜ਼ਾਂ ਐਲਬਿਊਮਿਨ ਐਂਡ ਪ੍ਰੋਟੀਨ ਜੋ ਕਿ ਫਿਲਟਰ ਹੋਣੇ ਸੀ ਉਹ ਫਿਲਟਰ ਨਹੀਂ ਹੋ ਪਾਉਂਦੇ ਐਂਡ ਉਹ ਤੁਹਾਨੂੰ ਯੂਰਿਨ 'ਚ ਦੇਖਣ ਨੂੰ ਮਿਲਣਗੇ। Hypertension and edema is also there in the glomerulonephritis. And monitor BP and blood pressure ਦੇ ਨਾਲ intake and output monitor ਕਰਨੀ ਹੈ, sodium restrict ਕਰਨਾ ਹੈ and fluid if needed administer, this is very important. Administer antibiotics, steroids as prescribed, educate on infection prevention. Nephrotic syndrome ਦੇ ਵਿੱਚ ਕੀ ਹੁੰਦਾ ਹੈ? Nephrotic syndrome ਦੇ ਵਿੱਚ ਕਿਡਨੀ ਡਿਸਆਰਡਰ ਹੈ ਜਿਸ ਦੇ ਵਿੱਚ ਐਕਸੈਸਿਵ ਪ੍ਰੋਟੀਨ ਲਾਸ ਹੋ ਜਾਂਦਾ ਹੈ ਯੂਰਿਨ ਦੇ ਵਿੱਚ। glomerulus is not able to do the filtration properly and we can see albumin and protein in the urine. ਇਸ ਦੇ ਵਿੱਚ ਵੀ edema ਤੇ weight ਚੈੱਕ ਕਰਨਾ ਇੰਪੋਰਟੈਂਟ ਹੈ। diuretics ਅਸੀਂ ਇਸ ਦੇ ਵਿੱਚ ਕਲਾਇੰਟ ਨੂੰ ਦਿੰਦੇ ਹਾਂ। ACE inhibitors, low potassium diet and moderate protein diets are being given. And infections ਤੋਂ ਬਚਾਉਣਾ ਬਹੁਤ ਜ਼ਰੂਰੀ ਹੈ। prevent infections in the client. Next is the polycystic kidney disease. This is also very important. Polycystic kidney disease ਦੇ ਵਿੱਚ ਕੀ ਹੁੰਦਾ ਹੈ? genetic disorder ਹੈ ਜਿਹਦੇ ਨਾਲ ਜਿਸ ਦੇ ਵਿੱਚ ਕੀ ਹੁੰਦਾ ਹੈ ਕਿ multiple cyst ਹੋ ਜਾਂਦੀਆਂ ਨੇ ਕਿਡਨੀ ਦੇ ਵਿੱਚ। genetic disorder causing multiple cyst in the kidney, that is polycystic kidney disease. ਜਿਸ ਦੇ ਵਿੱਚ ਜਿਸ ਦਾ ਮੋਸਟ ਇੰਪੋਰਟੈਂਟ ਸਾਈਨ ਐਂਡ ਸਿੰਪਟਮਸ ਦੇ ਵਿੱਚ ਮੋਸਟ ਇੰਪੋਰਟੈਂਟ ਕਲੀਨਿਕਲ ਫੀਚਰ ਜਿਸ ਦਾ ਇਹੀ ਹੈ ਕਿ flank pain ਹੋਏਗੀ and hematuria, there will be blood in the urine. Hypertension ਹੋਏਗੀ client ਨੂੰ and kidneys ਵੀ enlarge ਹੋ ਜਾਂਦੇ ਨੇ, size increase ਹੋ ਜਾਂਦਾ kidneys ਦਾ, big ਹੋ ਜਾਂਦੇ ਨੇ ਆਪਣੇ normal size ਤੋਂ। ਇਸ ਦੀ most importantly BP control ਕਰਨਾ ਹੈ। pain management is important ਕਿਉਂਕਿ there are multiple cysts in the kidneys. renal functions monitor ਕਰਨੇ ਨੇ ਕਿਉਂਕਿ it will directly affect the renal functions, kidneys ਦੇ functions ਨੂੰ impact ਕਰਦਾ ਆ polycystic kidney disease। patient ਨੂੰ ਅਸੀਂ educate ਕਰਾਂਗੇ, genetic counseling ਦਵਾਂਗੇ। if it is in the family history then ਉਹਨਾਂ ਨੇ according to family history it may happen in the person also or they may transfer it to their children also, so ਪਹਿਲੇ ਹੀ prevention is important। and blood pressure ਜਿਹੜਾ ਆ ਇਹਨੂੰ maintain ਕਰਨਾ ਬਹੁਤ ਜ਼ਰੂਰੀ ਹੈ। what is urinary retention? urinary retention is inability to empty the bladder completely urine pass ਨਹੀਂ ਹੁੰਦਾ ਔਰ ਕੁਝ urine retain ਹੋ ਜਾਂਦਾ ਹੈ। BPH is the cause and then if we'll see neurogenic bladder then the medication, there are some medications anticholinergics ਜਿਹੜੀਆਂ ਇਹ cause ਕਰਦੀਆਂ ਨੇ। and clinical features ਦੇ ਵਿੱਚ distended bladder, discomfort, weak stream, dribbling, frequent urination at night। and if we talk about nursing care then assess bladder distension, palpate ਕਰਕੇ ਜਾਂ ultrasound ਦੀ help ਨਾਲ ਅਸੀਂ bladder ਨੂੰ ਜਿਹੜਾ ਹੈ ਉਹਦੀ distension ਚੈੱਕ ਕਰ ਸਕਦੇ ਕੋਈ distended ਤਾਂ ਨਹੀਂ ਹੈਗਾ bladder। intake output check ਕਰਾਂਗੇ, catheterization ਕਰਾਂਗੇ if indicated, if prescribed or as indicated। identify ਕਰਾਂਗੇ ਕਿ ਇਸ ਦਾ underlying cause ਕੀ ਹੈ।